small and business recovery grant program right now, over $300 million available. ਤੇ ਇਸ ਦੇ ਨਾਲ ਥੋੜੇ ਜਿਹੜੇ ਰਵੀ ਆਪਾਂ ਪਹਿਲਾਂ ਗੱਲ ਕਰਦੇ ਸੀ ਆਫਲਾਈਨ ਜਿਹੜੇ ਤੁਹਾਡੇ ਕਾਊਂਟਰ ਪਾਰਟਸ ਆ ਫੈਡਰਲ ਗਵਰਨਮੈਂਟ ਜਿਹੜੇ ਮਿਨਿਸਟਰਸ ਹੈਗੇ ਆ ਤੇ ਬਾਕੀ ਜਿਹੜੇ ਲੋਕਲ ਮਿਊਨਿਸਪਲ ਵਗੈਰਾ ਇਹ ਸਾਰਿਆਂ ਨਾਲ ਤੁਸੀਂ ਕੋਆਰਡੀਨੇਟ ਕਰਦੇ ਹੋ ਫਿਰ? ਜਦੋਂ ਪੈਂਡੈਮਿਕ ਸ਼ੁਰੂ ਹੋਇਆ ਸਾਡਾ ਮੇਨ ਫੋਕਸ ਸੀ ਵੀ ਪੀਪਲ ਨੂੰ ਸਪੋਰਟ ਕਰਨਾ ਤੇ ਬਿਜ਼ਨੈਸਿਸ ਨੂੰ ਸਪੋਰਟ ਕਰਨਾ। ਪਰ ਸਾਡਾ ਬਿਗੇਸਟ ਹੋਪ ਮਿਸਟਰ ਸਿੱਧੂ ਇਹ ਆ ਵੀ ਇਹ ਜਿਹੜੀਆਂ ਦੋ ਹੋਰ ਡਰੱਗਸ ਆ, ਇੱਕ ਹੈਗੀ ਐਕਸਟਰਾਵੈਂਜ਼ਾ ਆਕਸਫੋਰਡ ਦੀ ਜਿਹੜੀ ਵੈਕਸੀਨ ਆ ਤੇ ਦੂਜੀ ਆ ਜੌਨਸਨ ਐਂਡ ਜੌਨਸਨ, ਉਹਨਾਂ ਤੇ ਸਾਡਾ ਬਹੁਤ ਹੋਪ ਆ। ਸਤਿ ਸ਼੍ਰੀ ਅਕਾਲ ਐਂਡ ਵੈਲਕਮ ਬੈਕ ਟੂ ਸੀਜੇ ਸਿੱਧੂ ਸ਼ੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਹਰ ਥਰਸਡੇ ਕਿਸੇ ਨਾ ਕਿਸੇ ਪੋਲੀਟੀਸ਼ੀਅਨ ਨਾਲ ਤੁਹਾਨੂੰ ਰੂਬਰੂ ਕਰਾਈਦਾ ਤੇ ਅੱਜ ਬੜੇ ਖੁਸ਼ੀ ਦੀ ਗੱਲ ਹੈ ਕਿ ਡੈਲਟਾ ਨਾਰਥ MLA ਐਂਡ ਮਿਨਿਸਟਰ ਆਫ ਜੌਬਸ ਇਕਨੋਮਿਕ ਰਿਕਵਰੀ ਐਂਡ ਇਨੋਵੇਸ਼ਨ Mr. Ravi Kalu is my guest today by Skype. He's in Victoria and our phone lines are open. We can still take some questions. And as you know, Ravi spent 7 years in banking and then 6 years in New Democrat Caucus as a director of stakeholder relations. Also, he served on a Delta Parks and Rec Committee. And, you know, when he finished his term, I started serving my time there. And he was involved in a high-performance field hockey and on an international level. And as you know, he was inducted in the Delta's Hall of Sports. You know, so Ravi quite a bit involved in the community. And now he's serving his wife Lily and son Navin. And welcome Ravi to CJ Sidhu Show. We will play a little clip about you and then we will talk. ਰਵਿੰਦਰ ਕਾਲੋ ਰਵੀ ਕਾਲੋ ਨੂੰ ਸਾਲ 2017 ਵਿੱਚ ਡੈਲਟਾ ਨਾਰਥ ਲਈ ਵਿਧਾਇਕ ਚੁਣਿਆ ਗਿਆ ਸੀ। 2020 ਵਿੱਚ ਹੋਈਆਂ ਪ੍ਰੋਵਿੰਸ਼ੀਅਲ ਇਲੈਕਸ਼ਨਸ ਦੇ ਵਿੱਚ ਰਵੀ ਕਾਲੋ ਨੇ ਇੱਕ ਵਾਰ ਫਿਰ ਤੋਂ ਜਿੱਤ ਦਰਜ ਕੀਤੀ ਅਤੇ MLA ਬਣੇ। ਪਰ ਮਾਣ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਮਿਨਿਸਟਰ ਦਾ ਅਹੁਦਾ ਵੀ ਦਿੱਤਾ ਗਿਆ। ਇਸ ਸਮੇਂ ਉਹ ਮਿਨਿਸਟਰ ਆਫ ਜੌਬਸ ਇਕਨੋਮਿਕ ਰਿਕਵਰੀ ਐਂਡ ਇਨੋਵੇਸ਼ਨ ਹਨ। ਇਸ ਦੇ ਨਾਲ ਹੀ ਚੇਅਰ ਆਫ ਦ ਕੈਬਨਿਟ ਕਮੇਟੀ ਔਨ ਇਕੋਨਮੀ, Vice Chair of the Planning and Priorities Committee and a member of Appointment Committee ਵੀ ਹਨ। ਰਵੀ ਪਹਿਲਾਂ ਫੋਰੈਸਟ, ਲੈਂਡ, ਨੈਚੁਰਲ ਰਿਸੋਰਸ ਆਪਰੇਸ਼ਨ ਐਂਡ ਰੂਰਲ ਡਿਵੈਲਪਮੈਂਟ ਦੇ ਲਈ ਸੰਸਦੀ ਸਕੱਤਰ ਸਨ। ਵਿਕਟੋਰੀਆ ਵਿੱਚ ਜੰਮੇ ਪਲੇ ਰਵੀ ਨੂੰ ਉਹਨਾਂ ਦੇ ਪਿਤਾ ਅਤੇ ਦਾਦਾ ਜੀ ਦੁਆਰਾ ਫੀਲਡ ਹਾਕੀ ਨਾਲ ਜਾਣ ਪਛਾਣ ਕਰਵਾਈ ਗਈ। ਰਵੀ ਟੀਮ ਕੈਨੇਡਾ ਲਈ 2 ਵਾਰ ਓਲੰਪੀਅਨ ਹਨ ਅਤੇ ਡੈਲਟਾ ਸਪੋਰਟਸ ਹਾਲ ਆਫ ਫੇਮ ਵਿੱਚ ਸ਼ਾਮਿਲ ਹੋਏ। ਵਿਧਾਇਕ ਵਜੋਂ ਆਪਣੀ ਪਹਿਲੀ ਚੋਣ ਤੋਂ ਪਹਿਲਾਂ ਰਵੀ ਨੇ 7 ਸਾਲ ਬੈਂਕਿੰਗ ਵਿੱਚ ਬਿਤਾਏ ਅਤੇ ਹੋਰ 6 ਸਾਲ ਨਿਊ ਡੈਮੋਕ੍ਰੇਟ ਕਾਕਸ ਦੇ ਨਾਲ ਸਟੇਕ ਹੋਲਡਰ ਰਿਲੇਸ਼ਨਸ ਦੇ ਡਾਇਰੈਕਟਰ ਵਜੋਂ ਕੰਮ ਕੀਤਾ। ਰਵੀ ਨਾਰਥ ਡੈਲਟਾ ਕਮਿਊਨਿਟੀ ਵਿੱਚ ਕਈ ਸਾਲਾਂ ਤੋਂ ਡੈਲਟਾ ਪਾਰਕਸ ਐਂਡ ਰੈਕ੍ਰੀਏਸ਼ਨ ਕਮੇਟੀ ਐਂਡ ਮੈਨਸ ਹਾਈ ਪਰਫਾਰਮੈਂਸ ਫੀਲਡ ਹਾਕੀ BC ਦੇ ਬੋਰਡਸ ਤੇ ਇੱਕ ਵਲੰਟੀਅਰ ਵਜੋਂ ਸਰਗਰਮ ਹਨ। ਰਵੀ ਨਾਰਥ ਡੈਲਟਾ ਦੇ ਵਿੱਚ ਸਰਟੀਫਾਈਡ ਕੋਚ ਅਤੇ ਬਹੁਤ ਸਾਰੇ ਨੌਜਵਾਨਾਂ ਦੇ ਲਈ ਇੱਕ ਸਲਾਹਕਾਰ ਵੀ ਹਨ ਅਤੇ ਫੀਲਡ ਹਾਕੀ ਅਤੇ ਫੁੱਟਬਾਲ ਲਈ ਕੋਚਿੰਗ ਲਈ ਵੀ ਸਮਾਂ ਬਿਤਾਉਂਦੇ ਨੇ। ਰਵੀ ਆਪਣੀ ਪਤਨੀ ਲਿਲੀ ਅਤੇ ਬੇਟੇ ਨੇਵਨ ਨਾਲ ਨਾਰਥ ਡੈਲਟਾ ਵਿੱਚ ਰਹਿੰਦੇ ਨੇ। 2020 ਬਹੁਤ ਹੀ ਮੁਸ਼ਕਲ ਸਾਲ ਸੀ ਸਾਰਿਆਂ ਲਈ, ਪਰ ਜਿਹੜੇ ਸਾਡੇ ਸਮਾਲ ਐਂਡ ਮੀਡੀਅਮ ਸਾਈਜ਼ ਬਿਜ਼ਨਸ ਸੀ ਉਹਨਾਂ ਲਈ ਬਹੁਤ ਹੀ ਮੁਸ਼ਕਲ ਟਾਈਮ ਸੀ। ਦੈਟਸ ਵਾਈ ਅਸੀਂ ਨਵਾਂ ਪ੍ਰੋਗਰਾਮ ਅਨਾਉਂਸ ਕੀਤਾ, BC Business Recovery Grant Program. ਜਿਹੜੇ small businesses ਆ ਉਹਨਾਂ ਲਈ up to $30,000 ਤੇ ਜੇ ਤੁਹਾਡੀ ਬਿਜ਼ਨਸ ਟੂਰਿਜ਼ਮ ਰਿਲੇਟਡ ਆ up to $45,000 ਆ। ਸਾਡਾ ਮੇਨ ਗੋਲ ਆ ਸਾਰੇ ਬਿਜ਼ਨਸਿਸ ਨੂੰ ਸਪੋਰਟ ਕਰਨ ਲਈ ਤੇ ਜਿਹੜੇ ਨਵਾਂ ਗ੍ਰਾਂਟ ਪ੍ਰੋਗਰਾਮ ਆ ਤੁਹਾਨੂੰ ਪੈਸੇ ਵਾਪਸ ਨਹੀਂ ਮੋੜਨੇ ਪੈਣੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਅਪਲਾਈ ਕਰੋ, ਅੱਜ ਹੀ ਅਪਲਾਈ ਕਰੋ ਤੇ ਆਪਣੇ ਦੂਜੇ ਬਿਜ਼ਨਸਿਸ ਨੂੰ ਵੀ ਦੱਸੋ ਤੇ ਇਹ ਜਿਹੜਾ ਮੁਸ਼ਕਲ ਟਾਈਮ ਆ ਅਸੀਂ ਇਕੱਠੇ ਹੋ ਕੇ ਪਾਸ ਕਰਾਂਗੇ। ਹਾਂਜੀ, ਵੈਲਕਮ ਰਵੀ ਅਗੇਨ ਟੂ CJ ਸਿੱਧੂ ਸ਼ੋ। ਸੋ ਆਪਾਂ ਨੂੰ ਹੁਣ ਦੁਬਾਰਾ ਫਿਰ ਗੱਲ ਕਰਨ ਦਾ ਮੌਕਾ ਮਿਲਿਆ, ਥੈਂਕ ਯੂ। ਐਂਡ ਲੈਟਸ ਸਟਾਰਟ ਵਿਦ, ਹਾਲਾਂਕਿ ਤੁਹਾਡੀ ਜਿਹੜੀ ਬਰੀਫ ਵੀਡੀਓ ਦੇ ਵਿੱਚ ਉਹਨਾਂ ਨੇ ਕਾਫੀ ਕੁਛ ਦੱਸ ਦਿੱਤਾ ਆ। ਐਂਡ ਲੈਟਸ ਸਟਾਰਟ ਵਿਦ ਸਭ ਤੋਂ ਪਹਿਲਾਂ ਜਿਹੜਾ ਸਮਾਲ ਐਂਡ ਮੀਡੀਅਮ ਬਿਜ਼ਨਸ ਰਿਕਵਰੀ ਜਿਹੜੀ ਗ੍ਰਾਂਟ ਹੈ ਉਸ ਤੋਂ ਆਪਾਂ ਗੱਲਬਾਤ ਸ਼ੁਰੂ ਕਰਦੇ।
Well, thank you, Mr. Sidhu, and both ही grateful मैं तुसी मैंने अपने show से invite किया. जेड़ा a small and business recovery grant program right now over $300 million available जिन्ने भी small and medium sized businesses BC ਵਿੱਚ So criteria program ਦਾ ਇਹ ਆ ਵੀ ਜੇ ਤੁਹਾਡੀ business more than 18 months operation ਵਿੱਚ ਚੱਲ ਰਹੀ ਆ ਤੇ ਤੁਸੀਂ ਕੋਵਿਡ ਦੇ ਨਾਲ ਤੁਹਾਡੇ revenues drop ਹੋਏ ਆ ਤੁਸੀਂ ਇਸ program 'ਚ apply ਕਰ ਸਕਦੇ ਹੋ up to $30,000 for small businesses to up to $45,000 ਜੇ ਤੁਹਾਡੀ business tourism related ਆ ਤੇ ਇਹ ਜਿਹੜੇ program ਹੈ ਇਹਦਾ most important ਚੀਜ਼ ਇਹ ਵੀ ਇਹ ਪੈਸੇ ਜਿਹੜੇ ਆ ਇਹ ਤੁਹਾਨੂੰ pay ਨਹੀਂ back ਕਰਨੇ ਪੈਣੇ ਇਹ loan ਨਹੀਂ ਆ ਇਹ ਹੈਗੇ direct grant so that ਜਿਹੜੀ small businesses or medium-sized businesses are ਉਹਨਾਂ ਦੀ ਥੋੜੀ cash support at difficult time ਵਿੱਚ ਮਿਲ ਸਕੇਗੀ. Oh, that's a very good idea. So ਆਪਣੇ caller ਹੈਗੇ ਰਵੀ ਕਾਲ ਲੈ ਲਈਏ. ਹਾਂਜੀ caller ਤੁਸੀਂ ਲਾਈਨ ਤੇ ਹੋ. ਹੈਲੋ. ਹੈਲੋ. ਯਾ ਹਾਂਜੀ ਤੁਸੀਂ ਲਾਈਨ ਤੇ ਹੋ ਜੀ. ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਸੁਖਵਿੰਦਰ ਬੋਰਿਆ ਅਮਰੀਕਾ ਤੋਂ. ਹਾਂਜੀ. ਮੈਂ ਸ਼ੋਅ ਦੇਖ ਰਿਹਾ ਸੀ ਸਾਂਝਾ ਟੀਵੀ ਦਾ ਭੈਣ ਜੀ ਬਲਜਿੰਦਰ ਕੌਰ ਤੇ ਭਾਜੀ ਕੁਲਦੀਪ ਸਿੰਘ ਤੇ ਸਾਡੇ ਹੁਣ ਅੱਜ ਜਿਹੜੀ ਗੱਲਬਾਤ ਹੋ ਰਹੀ ਹੈ ਮਿਨਿਸਟਰ ਰਵੀ ਕਾਲੋ ਨਾਲ ਜਿਹੜੇ ਕਿ ਸਾਡੇ BC ਦੇ ਮਿਨਿਸਟਰ ਹੈ ਉਹਨਾਂ ਨੂੰ ਤੁਹਾਨੂੰ ਕੋਈ ਕੁਐਸਚਨ ਹੈਗਾ ਆ ਅਸੀਂ ਦੂਸਰੇ ਹੋਸਟ ਬਾਰੇ ਨਹੀਂ ਗੱਲ ਕਰ ਸਕਦੇ ਨੰਬਰ ਤੇ ਟੀਵੀ ਤੋਂ ਮਿਲਾਇਆ ਸੀ ਜਿਹੜਾ ਆ ਰਿਹਾ ਤੇ ਰੋਂਗ ਮਿਲਿਆ ਲੱਗਦਾ I think they were talking about other hosts, but it's okay. Yeah. Sometimes people get confused because we have other hosts. So, जिन्हें भी साढ़े सुनने वाले viewers हैगे है internationally, please जेरे थोड़े questions है साढ़े BC दे जेरे minister है, jobs, economic recovery and innovation, उन्हां नु जे थोड़ा कोई question है, ता फिर please call करेओ. बाकी other जेरे host है ਉਹਨਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਆ ਉਹਨਾਂ ਦੇ ਵਿੱਚ ਫੋਨ ਕਰਿਆ ਕਰੋ ਥੈਂਕ ਯੂ ਵੈਰੀ ਮੱਚ ਸੋ ਸੌਰੀ ਰਵੀ ਐਨੀਵੇਜ਼ ਸੋ ਇਹ ਜਿਹੜਾ ਆਪਣੇ ਇਹਨਾਂ ਦਾ ਇੱਕ ਤਾਂ ਤੁਸੀਂ ਕ੍ਰਾਈਟੇਰੀਆ ਦੱਸਿਆ ਜਿਹੜਾ ਬਿਜ਼ਨਸ ਤੇ ਟੂਰਿਜ਼ਮ ਲਈ ਇਹ ਜਿਹੜੀ ਤੁਸੀਂ ਗ੍ਰਾਂਟ ਹੈ ਐਂਡ ਨੌਨ ਉਹਨਾਂ ਨੂੰ ਵਾਪਸ ਨਹੀਂ ਕਰਨੀ ਪੈਣੀ ਸੋ ਇੱਕ ਤਾਂ ਇਫ ਦੇ ਹੈਵ ਦ ਰੈਵਨਿਊ ਦੇ ਲਾਸਟ ਇਨ ਲਾਸਟ 18 ਮੰਥਸ ਉਹਨਾਂ ਨੂੰ ਸ਼ੋਅ ਉਹਨਾਂ ਨੂੰ ਸ਼ੋਅ ਕਰਨਾ ਪੈਣਾ ਵੀ at least 30% revenue drop ਹੋਇਆ most businesses ਤੁਹਾਨੂੰ ਪਤਾ ਇਸ ਟਾਈਮ ਵਿੱਚ ਸ਼ੋਅ ਕਰ ਸਕਦੇ ਆ ਵੀ 30% revenue drop ਹੋਇਆ so ਇਹ most important criteria second you have to have less than 150 employees so ਜੇ ਤੁਹਾਡੇ ਕੋਲ 151 employees ਆ ਫਿਰ ਅਸੀਂ consider ਕਰਦੇ ਹਾਂ ਵੀ ਤੁਸੀਂ large business ਆ ਇਹ program ਜਿਹੜਾ ਹੈਗਾ small business ਆ CJ, I think ਅਸੀਂ ਪਿਛਲੇ ਵਾਰੀ ਜਦੋਂ ਮੈਂ ਆਇਆ ਸੀ ਉਸ ਡਿਸਕਸ ਕੀਤਾ ਸੀ ਵੀ ਇਹ ਅਨਪ੍ਰੈਸੀਡੈਂਟਡ ਟਾਈਮ ਆ ਸਾਡੀ ਕੈਨੇਡੀਅਨ ਹਿਸਟਰੀ ਵਿੱਚ ਤੇ ਅਸੀਂ ਬਹੁਤ ਕਲੋਸਲੀ ਫੈਡਰਲ ਗਵਰਨਮੈਂਟ ਨਾਲ ਕੰਮ ਕਰ ਰਹੇ ਹਾਂ ਸੋ ਜਦੋਂ ਅਸੀਂ ਫੈਡਰਲ ਗਵਰਨਮੈਂਟ ਨਾਲ ਪ੍ਰੋਗਰਾਮਸ ਡਿਜ਼ਾਈਨ ਕੀਤੇ ਸੀ ਅਸੀਂ ਫਿਰ BC ਵਿੱਚ ਦੇਖਿਆ ਵੀ ਗੈਪਸ ਕਿੱਥੇ ਆ ਜਿੱਥੇ ਵੀ ਅਸੀਂ ਦੇਖਿਆ ਵੀ ਗੈਪਸ ਆ ਪ੍ਰੋਗਰਾਮ ਵਿੱਚ ਅਸੀਂ ਫਿਰ ਆਪਣੇ BC ਪ੍ਰੋਗਰਾਮਸ ਉਸ ਗੈਪ ਵਿੱਚ ਪਾਤਾ So biggest gap see between 1 and 149 employees. So also ਅਸੀਂ gap ਵਿੱਚ ਇਹ program ਅਸੀਂ submit ਕੀਤਾ ਆਪਣਾ program. ਅੱਛਾ ਜੀ ਤੇ ਇਸ ਦੇ ਨਾਲ ਥੋੜੇ ਜਿਹੜੇ ਰਵੀ ਆਪਾਂ ਪਹਿਲਾਂ ਗੱਲ ਕਰਦੇ ਸੀ ਆਫਲਾਈਨ ਜਿਹੜੇ ਤੁਹਾਡੇ ਕਾਊਂਟਰ ਪਾਰਟਸ ਆ ਫੈਡਰਲ ਗਵਰਨਮੈਂਟ ਜਿਹੜੇ ਮਿਨਿਸਟਰਸ ਹੈਗੇ ਆ ਤੇ ਬਾਕੀ ਜਿਹੜੇ ਲੋਕਲ ਮਿਊਨਿਸਪਲ ਵਗੈਰਾ ਇਹ ਸਾਰਿਆਂ ਨਾਲ ਤੁਸੀਂ ਕੋਆਰਡੀਨੇਟ ਕਰਦੇ ਹੋ ਫਿਰ Yes, so ਜਿਹੜੀ ministry ਦੀ responsibility ਬਹੁਤ ਆ ਤੇ closely at least 3 ministers are federal ministers Minister Champlain ਜਿਹੜੇ ਹੁਣ ਨਵੇਂ innovation minister ਪਹਿਲਾਂ ਤੁਹਾਨੂੰ ਪਤਾ ਸਾਡੇ community ਦੇ well respected ਨਵਦੀਪ ਬੇਨ ਸੀ minister so ਉਹਦੇ ਨਾਲ ਪਹਿਲਾਂ ਕੰਮ ਕਰ ਰਹੇ ਹਾਂ ਤੇ ਨਾਲੇ Minister Jordan ਜਿਹੜੇ responsible for fisheries ਉਹਨਾਂ ਨਾਲ ਵੀ ਮੇਰੀ ਕਾਫੀ ਡੀਲਿੰਗ ਆ ਤੇ ਮੈਰੀ ਇੰਗ ਜਿਹੜੇ ਮਿਨਿਸਟਰ ਆਫ ਟ੍ਰੇਡ ਐਂਡ ਸਮਾਲ ਬਿਜ਼ਨਸ ਆ ਉਹਨਾਂ ਨਾਲ ਵੀ ਬਹੁਤ ਵਰਕ ਕਰਨਾ ਪੈਣਾ ਪਰ ਜਿੰਨੇ ਵੀ ਅਸੀਂ ਪ੍ਰੋਗਰਾਮ ਅਸੀਂ ਡਿਵੈਲਪ ਕਰ ਰਹੇ ਹਾਂ ਅਸੀਂ ਮੋਸਟਲੀ ਇਨ ਪਾਰਟਨਰਸ਼ਿਪ ਕਰ ਰਹੇ ਹਾਂ ਸੋ ਫॉर ਐਗਜ਼ਾਮਪਲ ਜਦੋਂ ਪੈਂਡੈਮਿਕ ਸ਼ੁਰੂ ਹੋਇਆ ਸਾਡਾ ਮੇਨ ਫੋਕਸ ਸੀ ਵੀ ਪੀਪਲ ਨੂੰ ਸਪੋਰਟ ਕਰਨਾ ਤੇ ਬਿਜ਼ਨਸਿਸ ਨੂੰ ਸਪੋਰਟ ਕਰਨਾ ਤੇ ਅਸੀਂ ਪ੍ਰੋਪਰਟੀ ਟੈਕਸਸ ਕੱਟ ਕੀਤੇ liquor price ਵੀ reduce ਕੀਤੀ 25% ਜਿਹੜੇ ਰੈਸਟੋਰੈਂਟ liquor ਵੇਚਦੇ ਉਹਨਾਂ ਦੀ ਪ੍ਰਾਈਸਿਸ ਡਾਊਨ ਕੀਤੀਆਂ ਅਸੀਂ tax credit ਪਾਇਆ ਸੀ up to 65% tax credit for businesses ਜਿਹੜੇ hire ਕਰਦੇ ਸੀ up to rehire ਕਰਦੇ ਸੀ ਆਪਣੇ employees ਨੂੰ
ਤੇ ਆਲਸੋ ਅਸੀਂ ਫੈਡਰਲ ਗਵਰਨਮੈਂਟ ਦੇ ਨਾਲ ਇੱਕ ਟੈਕਸ ਰੀਬੇਟ ਪ੍ਰੋਗਰਾਮ ਵੀ ਕੀਤਾ ਸੀ ਸੋ ਜਿਹੜਾ ਫॉर ਐਗਜ਼ਾਮਪਲ ਜਿਹੜਾ ਰੈਂਟਲ ਸਪੋਰਟ ਆ ਜਿਹੜੇ ਬਿਜ਼ਨਸ ਪੇ ਕਰਦੇ ਆ ਸੋ ਮਲਟੀਪਲ ਪ੍ਰੋਗਰਾਮਸ ਅਸੀਂ ਅਨਾਉਂਸ ਕੀਤੇ ਆ ਇਨ collaboration federal government and all. So a sona prala kyunki lot of businesses are struggling like you said, small and medium sized businesses. So is to alawa jehda economic jehdi recovery hai, because Ravi, if you look at that, there will be a lot of resources coming federally, provincially, and there will be pretty high level of debt when we return to the normal. So what are is there any plans to deal with that? Well, a few things. We see any case we ਸਾਰੇ businesses struggle ਕਰ ਰਹੇ ਆ some struggle ਕਰ ਰਹੇ ਆ ਤੇ some ਬਹੁਤ ਹੀ ਵਧੀਆ ਕਰ ਰਹੇ ਆ like both successful ਆ that's why a pandemic both hard as a recovery focus ਕਰਨ ਲਈ ਬਹੁਤ ਮੁਸ਼ਕਿਲ task ਆ because ਸਾਰੇ ਜਿਵੇਂ ਡਾਕਟਰ ਹੈਨਰੀ always ਕਹਿੰਦੇ ਆ ਵੀ ਅਸੀਂ same storm ਵਿੱਚ ਆ ਪਰ ਅਸੀਂ ਸਾਰੇ different boats ਵਿੱਚ ਆ right some boats ਵਿੱਚ ਕੋਈ turbulence ਨਹੀਂ ਹੋਗੀ some boats ਵਿੱਚ ਬਹੁਤ ਆ ਜੇ tourism ਵਿੱਚ or hospitality industry ਵਿੱਚ ਉਹ ਚ ਅਸੀਂ ਕਾਫੀ disruption ਦੇਖਿਆ employment and business ਵਿੱਚ ਪਰ ਜੇ ਤੁਸੀਂ ਦੇਖੋ ਜਿਹੜੇ ਸਾਡੇ manufacturers are mostly large construction projects ਜਿਹੜੇ ਸਾਡੇ technology firms or ਸਾਰੇ ਬਹੁਤ ਹੀ successful ਕਰ ਰਹੇ in fact we have ਸਾਡੇ economy ਵਿੱਚ ਜ਼ਿਆਦੀਆਂ jobs ਹੋਣ ਜਦੋਂ pandemic ਦੇ ਪਹਿਲਾਂ ਉਹ sectors ਵਿੱਚ so two stories but ਇਹ ਜਦੋਂ ਹੁਣ ਅਸੀਂ economic recovery focus ਕਰਾਂਗੇ in the next little while ਜ਼ਿਆਦਾ focus ਪਾਵਾਂਗੇ federal government ਵੀ ਕਾਫੀ ਪੈਸੇ ਪਾਏ ਅਸੀਂ ਵੀ ਕਾਫੀ ਪੈਸੇ ਪਾਏ ਪਰ ਜਿੰਨੇ ਵੀ economists ਆ every single economist ਭਾਵੇਂ IMF ਤੋਂ ਲੈ ਕੇ ਇੱਥੋਂ BC business council ਲੈ ਕੇ ਸਾਰੇ same ਚੀਜ਼ ਕਹਿ ਰਹੇ ਆ ਵੀ ਤੁਸੀਂ right now government ਆਪਣਾ deficit ਦਾ ਨਾ focus ਕਰੋ ਜਿਹੜੇ ਇਨਵੈਸਟਮੈਂਟ ਆ ਆਪਣੇ ਪੀਪਲ ਤੇ ਆਪਣੇ ਬਿਜ਼ਨੈਸਸ ਵਿੱਚ ਮੇ ਕਰੋ ਉਹਨਾਂ ਨੂੰ ਸਟੈਬਿਲਿਟੀ ਦਿਓ ਐਸ ਡਿਫਿਕਲਟ ਟਾਈਮ ਵਿੱਚ ਤੇ ਜਿਹੜੇ ਡੈਫਿਸਿਟ ਆ ਅਸੀਂ ਇਨ ਫਿਊਚਰ ਟਾਈਮ ਅਸੀਂ ਐਡਰੈਸ ਕਰਾਂਗੇ ਇਹ ਨਹੀਂ ਵੀ ਤੁਸੀਂ ਜਿੰਨੇ ਪੈਸੇ ਸਪੈਂਡ ਕਰਨੇ ਸਪੈਂਡ ਕਰੋ ਇਹ ਨਹੀਂ ਗੱਲ ਪਰ ਜਿੰਨੇ ਤੁਹਾਨੂੰ ਚਾਹੀਦੇ ਆ ਆਪਣੀ ਸੋਸਾਇਟੀ ਨੂੰ ਬੈਲੈਂਸ ਰੱਖਣ ਲਈ ਉਹ ਇਨਵੈਸਟਮੈਂਟ ਤੁਸੀਂ ਕੰਟੀਨਿਊ ਟੂ ਮੇਕ ਕਰੋ ਤੇ ਸਾਡਾ ਮੇਨ ਫੋਕਸ ਇਹ ਹੋਊਗਾ ਨੈਕਸਟ ਐਟ ਲੀਸਟ 2-3 ਇਅਰਸ ਸੋ ਸਾਡੀ ਗੱਲ ਚੱਲ ਰਹੀ ਹੈ ਮਿਨਿਸਟਰ ਰਵੀ ਕਾਲੋ ਨਾਲ ਐਂਡ ਜਿਹੜੇ ਕਿ ਜੌਬਸ ਇਕਨੋਮਿਕ ਰਿਕਵਰੀ ਐਂਡ ਇਨੋਵੇਸ਼ਨ ਦੇ ਮਿਨਿਸਟਰ ਹੈ ਸੋ ਜੇ ਤੁਹਾਨੂੰ ਕੋਈ ਕੁਐਸਚਨ ਹੈ ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ ਅਸੀਂ ਉਹਨਾਂ ਨੂੰ ਕੁਐਸਚਨ ਤੁਹਾਡੇ ਬਿਹਾਫ 'ਤੇ ਪੁੱਛਾਂਗੇ ਸੋ ਇਸ ਦੇ ਨਾਲ ਨਾਲ ਜਿਵੇਂ ਰਵੀ ਤੁਸੀਂ ਮੈਂਸ਼ਨ ਕੀਤਾ ਆ ਕਿ ਜਿਹੜੀ ਟੂਰਿਜ਼ਮ ਇੰਡਸਟਰੀ ਹੈ ਏਅਰਲਾਈਨਸ ਦੇ ਨਾਲ ਹੀ ਫਿਰ ਏਅਰਪੋਰਟਸ ਦੈਨ ਦਾ ਟੈਕਸੀ ਇੰਡਸਟਰੀ ਦੇ ਆਰ ਹਿਟ ਦਾ ਹਾਰਡੈਸਟ ਸੋ ਇਹਨਾਂ ਲਈ ਕੋਈ ਸਪੈਸੀਫਿਕ ਟੈਕਸੀ ਇੰਡਸਟਰੀ ਲਈ ਕੋਈ ਸਪੈਸੀਫਿਕ ਪਲਾਨਸ ਟੈਕਸੀ ਇੰਡਸਟਰੀ ਜਿਹੜੇ ਕੋਚਸ ਆ ਕੋਚ ਲਾਈਨਸ ਜਿਹੜੀਆਂ ਬੱਸ ਸਰਵਿਸ ਆ ਸਾਰੇ BC ਵਿੱਚ ਉਹਨਾਂ ਨੂੰ ਵੀ ਬਹੁਤ ਹਾਰਡ ਹਿੱਟ ਹੋਇਆ ਸੋ ਸਮ ਫੈਡਰਲ ਸਪੋਰਟਸ ਅਵੇਲੇਬਲ ਹੈਗੇ ਆ ਪਰ ਆਈ ਨੋ ਜਿਹੜੇ ਮਿਨਿਸਟਰ ਆਫ ਟਰਾਂਸਪੋਰਟੇਸ਼ਨ ਆ ਸਾਡੇ ਉਹ ਰਾਈਟ ਨਾਓ ਡਿਸਕਸ਼ਨਸ ਵਿੱਚ ਆ ਜਿਹੜੀਆਂ ਸਾਡੇ ਟੈਕਸੀ ਇੰਡਸਟਰੀ ਆ ਆਲਸੋ ਜਿਹੜੇ ਸਾਡੇ ਕੋਚ ਲਾਈਨ ਇੰਡਸਟਰੀ ਆ ਜਿਹੜੇ ਡੋਮੈਸਟਿਕ ਟਰੈਵਲਿੰਗ ਕਰਦੇ ਆ ਜਿਹੜੇ ਟੂਰਿਸਟ ਮੋਸਟਲੀ ਟੂਰਿਸਟ ਵੀ traveling plans ਬਣਾਉਂਦੇ ਪ੍ਰੋਵਿੰਸ ਵਿੱਚ ਉਹਨਾਂ ਨੂੰ ਡਿਸਕਸ਼ਨਸ ਵਿੱਚ ਆ ਵੀ ਕਿਹੜੇ ਸਪੋਰਟਸ ਅਸੀਂ ਐਜ਼ ਅ ਪ੍ਰੋਵਿੰਸ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ ਤੇ ਸਾਨੂੰ ਪਤਾ ਵੀ ਜਿਹੜੇ ਲਾਰਜਰ ਟੂਰਿਜ਼ਮ ਸੈਕਟਰ ਐਮਪਲੋਇਰਸ ਆ ਉਹਨਾਂ ਲਈ ਵੀ ਹਾਰਡ ਟਾਈਮ ਆ ਫੈਡਰਲ ਗਵਰਨਮੈਂਟ ਕੋਲ ਹੈਗੇ ਪ੍ਰੋਗਰਾਮਸ ਜਿਹੜੇ ਉਹਨਾਂ ਨੂੰ ਸਪੋਰਟ ਕਰ ਸਕਦੇ ਆ ਪਰ ਸਾਨੂੰ ਆਈ ਥਿੰਕ ਕੋਈ ਸਪੋਰਟਸ ਪਾਉਣੇ ਪਊਗੇ ਤੇ ਅਸੀਂ ਉਹ ਡਿਸਕਸ਼ਨਸ ਓਵਰ ਦ ਨੈਕਸਟ 2 months ਵਿੱਚ ਕਰਕੇ ਤੇ ਕੋਈ ਅਨਾਉਂਸਮੈਂਟਸ ਹੋਣਗੀਆਂ ਸੋ ਆਪਣੇ ਤੁਸੀਂ ਟਰੈਵਲਿੰਗ ਦੀ ਗੱਲ ਕੀਤੀ ਰਵੀ ਬਿਕਾਜ਼ ਯੂ ਨੋ ਕੋਵਿਡ ਇਜ਼ ਨਾਟ ਅੰਡਰ ਕੰਟਰੋਲ ਯੈਟ ਐਂਡ ਉਸ ਤੋਂ ਇਲਾਵਾ ਹੁਣ ਜਿਹੜੇ ਵੇਰੀਐਂਟ ਆ ਰਹੇ ਆ ਯੂ ਨੋ UK variant and then now South African they find 2 cases in South Carolina today so ਇਹ ਜਿਹੜਾ ਹੈਗਾ ਇਸ ਦੇ ਸਦਕਾ ਆਪਣਾ ਜਿਹੜਾ US border ਨਾਲ ਤਾਂ ਜਿਹੜਾ restricted ਹੈਗਾ ਹੀ ਆ but there is a lot of talk about like in Manitoba they restrict the interprovincial travel ਇਸ ਦੇ ਬਾਰੇ ਤੁਹਾਡੇ ਗਵਰਨਮੈਂਟ ਦਾ ਕੀ ਪਲਾਨ ਹੈਗਾ ਟਰੈਵਲਿੰਗ ਦੇ ਬਾਰੇ well ਅਸੀਂ legal opinion ਲਈ ਸੀ ਵੀ ਸਾਡੇ ਕੋਲ ਪਾਵਰਸ ਹੈਗੀਆਂ BC ਵਿੱਚ ਵੀ ਬੋਰਡਰਸ ਕਲੋਜ਼ ਕਰਨ ਲਈ ਤੇ ਲੀਗਲ ਓਪੀਨੀਅਨ ਤੇ ਜਿਹੜੇ ਸਾਡੇ ਕੰਸਲਟੇਸ਼ਨ ਸੀ ਉਹਨਾਂ ਸਾਨੂੰ ਪਤਾ ਲੱਗਾ ਵੀ ਬਹੁਤ ਡਿਫਿਕਲਟ ਟਾਸਕ ਆ ਦੇਖੋ ਸਾਡੇ ਇੰਨੀਆਂ ਰੋਡਸ ਆ ਅਲਬਰਟਾ ਤੇ BC ਦੇ ਨਾਲ
ਇੰਨੀਆਂ ਕਮਿਊਨਿਟੀ ਸਾਡੀਆਂ ਜਿਹੜੀਆਂ ਬਾਰਡਰ ਤੇ ਆ ਜਿਨ੍ਹਾਂ ਦੀ ਲਾਈਫ ਵਿੱਚ ਇੱਕ ਸਾਈਡ ਸ਼ਾਪਿੰਗ ਜਾਂਦੇ ਅਲਬਰਟਾ ਤੋਂ ਦੂਜੇ ਪਾਸੇ ਕੰਮ ਕਰਦੇ ਆ BC ਵਿੱਚ ਤੇ ਫਿਰ ਵਾਪਸ ਜਾਂਦੇ ਆਪਣੇ ਫਰੈਂਡਸ ਦੇ ਘਰ ਅਲਬਰਟਾ ਵਿੱਚ ਬੈਕ ਐਂਡ ਫੋਰਥ ਆਲ ਦ ਟਾਈਮ ਸੋ ਇਹ ਬਹੁਤ ਹੀ ਮੁਸ਼ਕਿਲ ਟਾਸਕ ਹੈ ਇਹ ਜਿਹੜੇ ਇੰਟਰ ਪ੍ਰੋਵਿੰਸ਼ੀਅਲ ਟਰੈਵਲ ਵਿੱਚ ਲਿਮਿਟ ਲਾਉਣ ਦੀ ਪਰ ਆਈ ਨੋ ਵੀ ਪ੍ਰਾਈਮ ਮਿਨਿਸਟਰ ਤੇ ਕਾਫੀ ਪ੍ਰੈਸ਼ਰ ਪੈ ਰਿਹਾ ਸਾਰੇ ਪ੍ਰੋਵਿੰਸਸ ਤੋਂ ਵੀ ਸਾਨੂੰ ਐਜ਼ ਅ ਗਵਰਨਮੈਂਟ ਐਜ਼ ਅ ਕੰਟਰੀ ਸਾਨੂੰ ਕੋਈ ਮੈਜਰਸ ਟੇਕ ਕਰਨੇ ਪੈਣੇ ਆ ਸਾਰੇ ਪ੍ਰੋਵਿੰਸ ਲੀਡਰ ਜਿੰਨੇ ਵੀ ਹੈਗੇ ਆ ਜਿਹੜੇ ਵੀ ਪ੍ਰੀਮੀਅਰ ਆ ਸਾਰੇ ਕਹਿ ਰਹੇ ਆਪਣੇ ਰੈਜ਼ੀਡੈਂਟਸ ਨੂੰ ਵੀ ਤੁਸੀਂ ਨਾ ਟਰੈਵਲ ਕਰੋ ਪਲੀਜ਼ ਨਾ ਟਰੈਵਲ ਕਰੋ ਪਰ ਹਾਲੇ ਵੀ ਤੁਸੀਂ ਦੇਖਿਆ ਵੀ ਲੋਕੀ ਕਰ ਰਹੇ ਆ ਸੋ ਆਈ ਥਿੰਕ ਓਵਰ ਦ ਨੈਕਸਟ ਫਿਊ ਵੀਕਸ ਇੰਪੋਰਟੈਂਟ ਡਿਸੀਜਨਸ ਮੇਕ ਕਰਨੀਆਂ ਪੈਣੀਆਂ ਬੋਥ federal level to provincial level ਤੇ ਪਰ as of now ਸਾਡੇ ਕੋਲ ਕੋਈ clear solution ਨਹੀਂ ਹੈਗਾ ਸੇ ਇਸ ਦੇ ਨਾਲ you are very right because ਜਦੋਂ solution ਹੋਣਾ ਆ ਉਹ across the border let's see what federal government decides and then provincially ਉਹਦਾ ਕਿੰਨਾ pressure ਪੈ ਰਿਹਾ and ਉਸ ਤੋਂ ਇਲਾਵਾ Dr. Bonnie Henry and Mr. Adrian Dex doing a great job in British Columbia ਪਰ ਇਸ ਦੇ ਨਾਲ ਆਪਣੇ ਰਵੀ ਜਿਹੜੇ ਆਪਣੇ ਫਾਈਜ਼ਰ ਦੀ ਸਪਲਾਈ ਦੀ ਜਿਹੜੀ ਇੰਟਰਪਸ਼ਨ ਹੋਈ ਸੀਗੀ ਆਪਣੇ BC ਤੇ ਉਸ ਦਾ ਕਿੰਨਾ ਕੁ ਅਸਰ ਪਊਗਾ well concern ਬਹੁਤ ਹੈ ਸਾਡਾ ਇਸ ਇਸ਼ੂ ਤੇ ਪਰ of course across the country ਦੇਖੋ some provinces or federal government ਰੋਲਾ ਪਾਉਂਦੇ ਤੁਸੀਂ ਆਹ ਨਹੀਂ ਕੀਤਾ ਅਸੀਂ BC ਸਿੱਧਾ ਕਰਦੇ ਨਹੀਂ because ਸਾਨੂੰ ਪਤਾ ਕੋਈ ਫਾਇਦਾ ਨਹੀਂ ਦੇਖੋ ਜੇ ਪ੍ਰਾਈਮ ਮਿਨਿਸਟਰ ਕੋਲ ਕੰਟਰੋਲ ਹੁੰਦਾ ਇਹ ਸਿਚੁਏਸ਼ਨ ਤੇ ਫਿਰ ਤੁਸੀਂ ਕੰਪਲੇਨ ਕਰ ਸਕਦੇ ਹੋ ਪਰ ਜਦੋਂ ਤੁਸੀਂ ਯੂਰਪ ਤੇ ਡਿਪੈਂਡੈਂਟ ਹੋ ਇੱਕ ਕੰਪਨੀ ਦੀ ਇੱਕ ਫੈਕਟਰੀ ਬੈਲਜੀਅਮ ਵਿੱਚ ਦੀ ਡਿਪੈਂਡੈਂਟ ਹੋ ਫਿਰ ਤੁਸੀਂ ਕੀ ਕਹਿ ਸਕਦੇ ਹੋ ਸਾਡਾ ਇਹ ਹੋਪ ਆ ਵੀ ਉਹ ਜਿਹੜੀ ਫਾਈਜ਼ਰ ਵੈਕਸੀਨ ਆ ਉਹ ਆਨਲਾਈਨ ਜਿਹੜਾ ਸਕੈਜੂਲ ਸੀ ਉਹ ਆਨਲਾਈਨ ਹੋ ਜਾਣ ਫਿਰ ਪਰ ਸਾਡਾ ਬਿਗੇਸਟ ਹੋਪ ਮਿਸਟਰ ਸਿੱਧੂ ਇਹ ਆ ਵੀ ਇਹ ਜਿਹੜੀਆਂ ਦੋ ਹੋਰ ਡਰੱਗਸ ਆ ਇੱਕ ਹੈਗੀ ਐਕਸਟਰਾਵੈਂਜ਼ਾ ਆਕਸਫੋਰਡ ਦੀ ਜਿਹੜੀ ਵੈਕਸੀਨ ਆ ਤੇ ਦੂਜੀ ਆ ਜੌਨਸਨ ਐਂਡ ਜੈਨਸਨ ਉਹਨਾਂ ਤੇ ਸਾਡਾ ਬਹੁਤ ਹੋਪ ਆ ਜੇ ਉਹ ਦੋ ਜਿਹੜੇ ਵੈਕਸੀਨਸ ਆਨਲਾਈਨ ਆ ਜਾਣ ਅਪਰੂਵ ਹੋ ਜਾਣ ਤੇ ਇਨ ਆਰ ਸਰਕੂਲੇਸ਼ਨ ਸਿਸਟਮ ਵਿੱਚ ਆ ਜਾਣ ਫਿਰ ਉਹਨਾਂ ਬਹੁਤ ਫਰਕ ਪਊਗਾ ਜਿੰਨੇ ਲੋਕੀ ਹੁਣ ਅਸੀਂ ਜਿਨ੍ਹਾਂ ਨੂੰ ਅਸੀਂ ਵੈਕਸੀਨੇਟ ਕਰ ਰਹੇ ਹਾਂ ਅਸੀਂ ਦੇਖਿਆ ਵੀ ਇਹ ਜਿਹੜਾ ਵੈਕਸੀਨ ਹੈ ਇਹ ਬਹੁਤ ਹੀ ਇਫੈਕਟਿਵ ਆ ਤੁਸੀਂ ਦੇਖੋ ਵੀ ਅਬਾਊਟ 3 weeks ago 54 ਕੇਅਰ ਹੋਮਸ ਸਾਡੇ BC ਵਿੱਚ ਆਊਟਬ੍ਰੇਕ ਸੀ ਅਸੀਂ ਲਾਸਟ ਫਿਊ ਵੀਕਸ ਜਦੋਂ ਵੈਕਸੀਨਸ ਫਿਨਿਸ਼ ਕੀਤੀਆਂ ਵਿਦਿਨ ਦ ਲਾਸਟ ਵੀਕ ਐਂਡ ਹਾਫ ਡਾਊਨ ਟੂ 24 ਸੋ ਇਹਦਾ ਮਤਲਬ ਜਿਹੜੇ ਪੀਪਲ ਨੂੰ ਅਸੀਂ ਵੈਕਸੀਨੇਟ ਕਰ ਰਹੇ ਹਾਂ ਜਿਹੜੇ ਕੰਮ ਕਰਦੇ ਆ ਲੌਂਗ ਟਰਮ ਕੇਅਰ ਵਿੱਚ ਜਿਹੜੇ ਰਹਿੰਦੇ ਆ ਉਹਨਾਂ ਨਾਲ ਇਹ ਸਾਡਾ ਇੰਨਾ ਫਰਕ ਪਿਆ ਵੀ 24 ਕੇਅਰ ਹੋਮਸ ਤੱਕ ਹੋ ਗਿਆ ਸਾਡਾ ਹੋਪ ਆ ਵੀ ਇਟ ਗੋਜ਼ ਡਾਊਨ ਨੈਕਸਟ ਵੀਕ ਐਂਡ ਨੈਕਸਟ 2 weeks ਵਿੱਚ ਸਾਡਾ ਹੋਪ ਆ ਵੀ ਇਟ ਗੋਜ਼ ਡਾਊਨ ਅੰਡਰ 10 ਸੋ ਇਹ ਵੈਕਸੀਨ ਬਹੁਤ ਇਫੈਕਟਿਵ ਆ ਅਮੇਜ਼ਿੰਗ ਇਨੋਵੇਸ਼ਨ ਟੈਕਨੋਲੋਜੀ ਪਰ ਜਿੰਨੀ ਚਿਰ ਸਾਡੇ ਕੋਲ ਹੋਰ ਨਹੀਂ ਆਉਂਦੀਆਂ ਉਨੀ ਚਿਰ ਸਾਡਾ ਸਿਸਟਮ ਨਹੀਂ ਖੁੱਲੂਗਾ and you're very right about that because Johnson and Johnson ne jive hega they want to fast track the permission from FDA and then eventually worldwide so ਉਹਦੇ ਇੱਕ ਹੀ ਸ਼ਾਟ ਦੀ ਲੋੜ ਹੈ rather than two vaccine so ਜਿੰਨੀ ਜ਼ਿਆਦਾ ਆਉਣਗੀਆਂ ਮਾਰਕੀਟ ਦੇ ਵਿੱਚ because ਇਹ ਤਾਂ ਆਪਾਂ ਦਾ ਐਡਵਾਂਸ ਵਰਲਡ ਦੇ ਵਿੱਚ ਤਾਂ ਫਿਰ ਵੀ ਸਪਲਾਈ ਰੀਜ਼ਨੇਬਲੀ ਪ੍ਰੀਟੀ ਗੁੱਡ ਪਰ ਥਰਡ ਵਰਲਡ ਕੰਟਰੀਜ਼ ਤਾਂ ਹਲੇ ਬਹੁਤ ਲਿਮਿਟਡ ਸਪਲਾਈ ਹੈਗੀ ਤੇ ਮਿਸਟਰ ਸਿੱਧੂ ਆਫਟਰ ਦੀ ਜਦੋਂ ਵੈਕਸੀਨ ਫਿਨਿਸ਼ ਹੋ ਗਈ ਤੇ ਅਸੀਂ ਰਿਕਵਰ ਕਰਨ ਲੱਗਦੇ ਹਾਂ ਉਸ ਪੁਆਇੰਟ ਤੇ ਸਾਨੂੰ ਬਹੁਤ ਇੰਪੋਰਟੈਂਟ ਡਿਸਕਸ਼ਨ ਕਰਨੀ ਪੈਣੀ ਹੈ ਵੀ ਜੇ ਇਹੋ ਜਿਹਾ ਕੋਈ ਪੈਂਡੈਮਿਕ ਫੇਅਰ ਹੋਇਆ ਵੀ ਅਸੀਂ ਵਿਦਿਨ ਕੈਨੇਡਾ ਕਿੱਦਾਂ ਪ੍ਰੋਡਿਊਸ ਕਰ ਸਕਦੇ ਹਾਂ ਸਾਡਾ ਜਿਹੜਾ ਫੂਡ ਸਪਲਾਈ ਆ ਫਿਊਚਰ ਵਿੱਚ ਅਸੀਂ ਕਿੱਦਾਂ ਸਪਲਾਈ ਕਰਾਂਗੇ ਜੇ ਕੋਈ ਇਸ਼ੂ ਹੈ ਗਿਆ ਜੇ ਸਾਡੀ ਮੈਨੂਫੈਕਚਰਿੰਗ ਕਪੈਸਿਟੀ ਅਸੀਂ ਕਿੱਦਾਂ ਇਨਸ਼ੋਰ ਕਰਾਂਗੇ ਵੀ ਸਾਡੇ ਕੋਲ ਹੈਗੀ ਆ ਕੈਨੇਡਾ ਵਿੱਚ ਤੇ BC ਵਿੱਚ ਪਰ ਉਹ ਜਿਹੜੀਆਂ ਕਨਵਰਸੇਸ਼ਨਸ ਆ ਉਹ ਮੋਸਟ ਲਾਈਕਲੀ ਆਫਟਰ ਦ ਪੈਂਡੈਮਿਕ ਹੋਣੀਆਂ ਪੈਣੀਆਂ ਬਿਕਾਜ਼ ਰਾਈਟ ਨਾਓ ਇਟਸ ਟੂ ਲੇਟ ਰਾਈਟ ਅਸੀਂ ਕੰਪਲੇਨ ਕਰ ਸਕਦੇ ਹਾਂ ਕੰਸਰਨ ਕਰ ਸਕਦੇ ਹਾਂ ਪਰ ਅਸੀਂ ਕੰਟਰੋਲ ਨਹੀਂ ਕਰ ਸਕਦੇ ਉਹ ਚੀਜ਼ਾਂ ਪਰ ਇਸ ਦੇ ਨਾਲ ਰਵੀ ਜੇ ਦੇਖੀਏ ਜਿਹੜਾ ਰਿਸਰਚ ਐਂਡ ਡਿਵੈਲਪਮੈਂਟ ਹੈ ਵੈਨ ਆਈ ਵਾਜ਼ ਔਨ ਅ ਹੈਲਥ ਬੋਰਡ ਐਂਡ ਉਦੋਂ ਮੈਂ ਰਿਸਰਚ ਕਮੇਟੀ ਦੇ ਵਿੱਚ ਸੀਗਾ ਉਹ ਫੰਡਿੰਗ ਜਿਹੜੀ ਹੈਗੀ ਹੈ ਜੇ ਜਿਵੇਂ ਤੁਸੀਂ ਕਿਹਾ ਕੱਲ੍ਹ ਨੂੰ ਕੋਈ ਹੋਰ ਜੇ ਇਸ ਤਰ੍ਹਾਂ ਦਾ ਐਪੀਡੈਮਿਕ ਜਾਂ ਪੈਂਡੈਮਿਕ ਆਉਂਦਾ ਆ ਜੇ ਆਪਾਂ ਪਹਿਲਾਂ ਹੀ ਪ੍ਰੋਐਕਟਿਵ ਹੋ ਕੇ ਆਪਾਂ ਰਿਸਰਚ ਐਂਡ ਡਿਵੈਲਪਮੈਂਟ ਦੇ ਵਿੱਚ ਜੇ ਇਨਵੈਸਟ ਕਰੀਏ ਤੇ ਆਈ ਥਿੰਕ ਦੇ ਕੈਨ ਬੀ ਪ੍ਰੋਐਕਟਿਵ ਟੂ ਕ੍ਰੀਏਟ ਦਾ ਵੈਕਸੀਨ ਫਾਸਟਰ ਮਿਸਟਰ ਸਿੱਧੂ ਤੁਸੀਂ ਕਰੈਕਟ ਹੋ ਪਰ ਦੇਖੋ ਅਸੀਂ BC ਦੀ ਇਨੋਵੇਸ਼ਨ ਜਿਹੜੀ ਹੈ ਨਾ ਸਾਡੀ ਟੈਕ ਸੈਕਟਰ ਵਰਲਡ ਲੀਡਿੰਗ ਆ ਜਿਹੜਾ ਹੁਣ ਇਹ ਫਾਈਜ਼ਰ ਦਾ ਵੈਕਸੀਨ ਸਾਰੇ ਵਰਲਡ ਵਿੱਚ ਜਾ ਰਿਹਾ BC ਦੀ ਕੰਪਨੀ ਦੇ ਨਾਲ
ਸਪੋਰਟ ਕਰਕੇ ਇਹ ਵੈਕਸੀਨ ਆਨਲਾਈਨ ਹੋਈ ਆ। ਜੇ ਤੁਸੀਂ ਦੇਖੋ ਹੁਣ ਇੱਕ ਜਿਹੜੀ ਰਿਸਰਚ ਆ, ਜਿਹੜੀ ਜੀਨੋਮ ਦੀ ਸਟੱਡੀ ਆ, ਜੇ ਤੁਹਾਨੂੰ ਤੇ ਪਤਾ, ਜਿਹੜੇ ਵਿਊਅਰਸ ਨੂੰ ਮੈਂ ਦੱਸਦਾ, ਹਰੇਕ ਜਿਹੜੀ ਵਾਇਰਸ ਆ ਉਹਦਾ ਜੀਨ ਦਾ ਬ੍ਰੇਕਅਪ ਕਰਕੇ ਨਾ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਕਿੱਥੋਂ ਆਈ ਆ। ਜਿੱਦਾਂ ਹੁਣ ਅਸੀਂ ਕਹਿ ਰਹੇ ਸੀ ਸਾਊਥ ਅਫਰੀਕਨ ਵੇਰੀਐਂਟ ਆ, ਵੀ ਇਹ ਵੇਰੀਐਂਟ ਇੰਗਲੈਂਡ ਤੋਂ ਆਇਆ। ਇਹ ਜਿਹੜੀ ਰਿਸਰਚ ਆ ਇਹ ਸਾਰੀ BC 'ਚ ਹੋ ਰਹੀ ਆ। ਸਾਡੇ ਜੀਨੋਮ BC ਲੀਡ ਕਰ ਰਿਹਾ ਵਰਲਡ ਵਿੱਚ ਇਹ ਰਿਸਰਚ। ਸੋ ਅਸੀਂ ਲੱਕੀ ਆ ਵੀ ਸਾਡੇ ਕੋਲ ਇਹ ਰਿਸਰਚ ਕਪੈਸਿਟੀ ਹੈਗੀ ਆ, ਸਾਡੀ ਯੂਨੀਵਰਸਿਟੀ ਸਪਲਾਈਜ਼ ਹੈਗੀ ਆ, ਪਰ ਜਿਹੜੀ ਮੈਨੂਫੈਕਚਰਿੰਗ ਕਪੈਸਿਟੀ ਆ ਇਹ ਸਾਡੇ ਕੋਲ ਨਹੀਂ ਹੈਗੀ। ਤੇ certainly I think after the pandemic ਇਹ ਸਾਨੂੰ issue address ਕਰਨਾ ਪਊਗਾ। That's a very good observation, Ravi, because we have a world class research right here in British Columbia, and ਮੈਨੂੰ ਮੌਕਾ ਮਿਲਿਆ ਰਿਸਰਚਰ ਨੂੰ ਸੁਣਨ ਦਾ, ਜੀਨੋਮ BC ਜਿਵੇਂ ਤੁਸੀਂ ਮੈਂਸ਼ਨ ਕੀਤਾ ਆ। ਪਰ always funding, as a minister, there are so many dollars can travel will all the organizations, so all limitations ਕਈ ਵਾਰੀ create ਹੋ ਜਾਂਦੀਆਂ। No, it ਹੈ, ਪਰ Mr. Sidhu, in a few weeks ਅਸੀਂ major announcement make ਕਰਾਂਗੇ BC ਵਿੱਚ। ਅਸੀਂ ਮੇਰੇ ਮਿਨਿਸਟਰੀ ਵਿੱਚ ਮੈਂ ਇੱਕ ਨਵਾਂ ਸਟ੍ਰੈਟੇਜਿਕ ਇਨਵੈਸਟਮੈਂਟ ਫੰਡ ਅਨਾਉਂਸ ਕਰੂੰਗਾ। ਇਹ ਜਿਹੜਾ ਫੰਡ ਆ ਇਹ $500 million ਅਸੀਂ ਅਨਾਉਂਸ ਕਰਨੇ ਆ ਫੰਡ ਦੇ ਵਿੱਚ। ਤੇ ਜਿਹੜੀਆਂ ਸਾਡੀ ਇਨੋਵੇਟਿਵ ਟੈਕਨੋਲੋਜੀ ਕੰਪਨੀਜ਼ ਆ, ਜਿਹੜੀਆਂ ਸਾਡੀ ਮੇਜਰ ਇਸ਼ੂਜ਼ ਸਾਡੇ ਸੋਸਾਇਟੀ ਵਿੱਚ ਸੋਲਵ ਕਰ ਰਹੀਆਂ, ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲ ਸਪੋਰਟ ਕਰਕੇ equity stakes ਕਰਾਂਗੇ ਉਹ ਬਿਜ਼ਨਸ ਦੇ ਵਿੱਚ। ਸੋ few weeks ਵਿੱਚ ਅਸੀਂ ਉਹ ਪਬਲਿਕ ਮੇਕ ਕਰ ਦਾਂਗੇ, ਪਰ ਉਹਦੇ ਨਾਲ ਬਹੁਤ ਫਰਕ ਪਊਗਾ ਬਿਕਾਜ਼ ਇਹ ਜਿਹੜੀਆਂ ਕੰਪਨੀਜ਼ BC ਵਿੱਚ ਜਿਹੜੀ ਸਾਡੀ ਇਸ਼ੂ ਸੋਲਵ ਕਰ ਰਹੀਆਂ, ਇਹਨਾਂ ਨੂੰ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਆ ਤੇ ਅਸੀਂ ਐਜ਼ ਅ ਪ੍ਰੋਵਿੰਸ ਕਰਾਂਗੇ ਸਪੋਰਟ। So is it, Ravi, is it a part of that $1.5 billion that announced for economic recovery overall? Is it a part of that? ਹਾਂਜੀ, ਪਿਛਲੇ ਸਾਲ ਅਸੀਂ ਕਮਿਟਮੈਂਟ ਮੈਂ ਕੀਤੀ ਸੀ ਇਹ ਫੰਡ ਅਨਾਉਂਸ ਕਰਨ ਲਈ, ਲਾਂਚ ਕਰਨ ਲਈ। ਤੇ ਲਾਸਟ ਫਿਊ ਮੰਥਸ ਜਦੋਂ ਮੈਂ ਮਿਨਿਸਟਰ ਬਣਿਆ, ਮੈਂ ਉਹ ਇਸ ਟੌਪਿਕ ਤੇ ਬਹੁਤ ਕੰਮ ਕਰ ਰਿਹਾ, ਮੇਕ ਸ਼ੋਰ ਕਰ ਰਿਹਾ ਵੀ ਜਿਹੜਾ ਫੰਡ ਆ ਇਹ ਪ੍ਰੋਪਰਲੀ ਅਸੀਂ ਲਾਂਚ ਕਰੀਏ। ਬਟ ਇਹ ਹਿਸਟੋਰਿਕ ਫੰਡ ਹੋਗਾ ਮੇਰੇ opinion ਵਿੱਚ, ਬਿਕਾਜ਼ ਜਿਹੜੀਆਂ BC ਕੰਪਨੀਜ਼ ਆ always ਇਹਨਾਂ ਦਾ ਬਿਗੇਸਟ ਇਸ਼ੂ ਹੁੰਦਾ ਵੀ ਸਾਡੇ ਕੋਲ ਨਾ ਪੈਸੇ ਨਹੀਂ ਹੈਗੇ ਤੇ ਸਾਨੂੰ ਇਨਵੈਸਟਮੈਂਟ ਚਾਹੀਦੀਆਂ। ਸੋ ਇਹ ਫੰਡ ਦੇ ਨਾਲ ਬਹੁਤ ਹੀ ਇੰਪੋਰਟੈਂਟ ਜਿਹੜਾ ਕ੍ਰਾਈਟੇਰੀਆ ਸਾਡੀ ਬਿਜ਼ਨੈਸਿਸ ਨੂੰ ਅਸੀਂ ਸੋਲਵ ਕਰ ਸਕਦੇ ਹਾਂ। So is the ਨਾਲ Ravi, recently there was a big news that BC businessman and CEO Rod Baker and his wife, tried to jump the queue and took a private jet and had a vaccine in Yukon. ਉਹਦੇ ਬਾਰੇ ਤੁਹਾਡੇ ਕੀ thoughts ਹੈ? Well, ਦੇਖੋ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ, ਰਾਈਟ। ਸਾਡੇ ਇੱਥੇ ਸੀਨੀਅਰਸ ਦੀ ਡੈਥ ਹੋ ਰਹੀਆਂ, ਰਾਈਟ। ਸਾਡੇ ਐਲਡਰਸ ਆਰ ਡਾਈਂਗ ਤੇ ਉਹ ਜਾ ਕੇ ਯੂਕਨ ਲਾਈਨ ਸਕਿਪ ਕਰਕੇ ਆਪਣੇ ਪ੍ਰਾਈਵੇਟ ਜੈਟ ਤੇ ਜਾ ਕੇ ਕੋਈ ਹੋਰ ਸੀਨੀਅਰ ਨੂੰ ਡਿਸਪਲੇਸ ਕਰਕੇ ਆਪਣਾ ਵੈਕਸੀਨ ਲੈ ਰਹੇ ਆ। I mean, ਇੰਨੀ embarrassing ਗੱਲ ਆ। ਤੇ ਇਟਸ ਨਾਟ ਵਾਟ ਕੈਨੇਡੀਅਨਸ ਆਰ, ਇੱਦਾਂ ਬ੍ਰਿਟਿਸ਼ ਕੋਲੰਬੀਅਨਸ ਨਹੀਂ ਐਕਟ ਕਰਦੇ। ਚਲੋ ਹੁਣ ਕਾਟ ਹੋ ਗਏ ਤੇ ਜਿਹੜੇ ਬਾਕੀ ਭਾਵੇਂ ਜੇ ਸੋਚਦੇ ਸੀ ਗੱਲ ਕਰਨ ਦੀ, ਸਾਰਿਆਂ ਨੂੰ ਨੋਟਿਸ ਮਿਲ ਗਿਆ ਵੀ ਇੱਦਾਂ ਕਰਨਾ ਨਹੀਂ ਚਾਹੀਦਾ। ਬਟ ਬਹੁਤ ਹੀ embarrassing ਚੀਜ਼ ਆ। ਤੇ ਆਈ ਥਿੰਕ ਮਿਸਟਰ, ਤੁਸੀਂ ਦੇਖੋ ਜੇ ਕੋਈ ਸਾਰੇ ਵਰਲਡ ਵਿੱਚ ਤੁਸੀਂ ਦੇਖੋ ਅਸੀਂ ਪੈਂਡੈਮਿਕ ਡੀਲ ਕਰ ਰਹੇ ਹਾਂ, ਪਰ ਅਸੀਂ ਕਿੰਨੇ ਲੱਕੀ ਆ, ਅਸੀਂ BC ਵਿੱਚ ਰਹਿੰਦੇ ਹਾਂ, ਅਸੀਂ ਕੈਨੇਡਾ ਵਿੱਚ ਰਹਿੰਦੇ ਹਾਂ, ਵੀ ਈਵਨ ਜਿਹੜਾ ਪੈਂਡੈਮਿਕ ਵਿੱਚ ਸਾਨੂੰ ਪੂਰਾ ਲਾਕਡਾਊਨ ਨਹੀਂ ਕਰਨਾ ਪਿਆ, ਰਾਈਟ। ਦੇਖੋ ਜਿਹੜੇ ਕੰਟਰੀਜ਼ ਲਾਕਡਾਊਨ ਕਰਨਾ ਪਿਆ ਉਹਨਾਂ ਕੰਟਰੀਜ਼ ਤੇ ਬਹੁਤ ਹਾਰਡਸ਼ਿਪ ਆ, ਫਾਈਨੈਂਸ਼ੀਅਲ ਹਾਰਡਸ਼ਿਪ, ਮੈਂਟਲ ਸਟ੍ਰੈਸ ਜਿਹੜੀ ਆ, ਤੁਹਾਨੂੰ ਪਤਾ ਮੈਂਟਲ ਹੈਲਥ ਦੇ ਪ੍ਰੈਸ਼ਰਸ ਕਿੰਨੇ ਆ। ਅਸੀਂ ਕਿੰਨੇ ਫੋਰਚੂਨੇਟ ਆ ਵੀ ਅਸੀਂ ਰੂਲਸ ਦੇ ਨਾਲ ਅਸੀਂ ਇਹ ਪੈਂਡੈਮਿਕ ਨਾਲ ਫੰਕਸ਼ਨ ਵੀ ਕਰ ਸਕਦੇ ਹਾਂ, ਪਰ ਆਪਣੀ ਕਮਿਊਨਿਟੀਜ਼ ਨੂੰ ਸੇਫ ਵੀ ਰੱਖ ਸਕਦੇ ਹਾਂ। ਪਰ ਓਨਲੀ ਅਸੀਂ ਕਰ ਸਕਦੇ ਹਾਂ ਬਿਕਾਜ਼ ਅਸੀਂ ਬਹੁਤ ਹੀ ਲੱਕੀ ਹਾਂ। ਮੋਸਟ ਵਰਲਡ ਵਿੱਚ ਕੰਟਰੀਜ਼ ਇਹ ਜਿਹੜਾ ਮਾਡਲ ਹੈ ਨਹੀਂ ਕਰ ਸਕਦੇ, ਨਾਟ ਬਿਕਾਜ਼ ਉਹ ਚਾਹੁੰਦੇ ਨਹੀਂ ਕਰਨ ਲਈ, ਪਰ ਬਸ ਉਹਨਾਂ ਕੋਲ ਫਾਈਨੈਂਸ਼ੀਅਲ ਮੀਨਸ ਨਹੀਂ ਹੈਗੀ ਕਰਨ ਲਈ। ਸੋ ਐਵਰੀ ਡੇ ਮੈਂ ਫੋਰਚੂਨੇਟ ਹਾਂ ਵੀ ਅਸੀਂ luckiest people ਆ, ਅਸੀਂ BC ਤੇ ਕੈਨੇਡਾ ਵਿੱਚ ਰਹਿੰਦੇ ਹਾਂ। That's very, very well said, Ravi. I couldn't said it better, ਕਿਉਂਕਿ ਆਪਾਂ ਬੜੇ ਮਤਲਬ ਕਿਸਮਤਦਾਰ ਹੈਗੇ ਆ ਕਿ we live in the best part of the world, Canada, and best province in Canada. So ਇਹ ਬੜੇ ਖੁਸ਼ੀ ਦੇ ਮਾਣ ਵਾਲੀ ਗੱਲ ਹੈ। ਆਪਣੇ ਕੋਲ ਲਾਸਟ Ravi couple of minutes, I know you are crazily busy schedule, same times you have to spend time with the family. So ਸਾਡੇ ਜਿਹੜੇ viewers ਹੈ ਉਹਨਾਂ ਨਾਲ ਆਪਦੇ ਤੁਸੀਂ ਖਿਆਲ ਸਾਂਝੇ ਕਰੋ। what the message you want to give it to our viewers, please?
ਉਹ ਮਿਸਟਰ ਸਿੱਧੂ ਮੈਂ ਬਸ ਤੁਹਾਡੇ ਵਿਊਅਰਸ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਪੈਂਡੈਮਿਕ ਆ ਇਹ ਬਹੁਤ ਹੀ ਡਿਫਿਕਲਟ ਟਾਈਮ ਸੀ ਸਾਰਿਆਂ ਦੀ ਫੈਮਲੀਜ਼ ਤੇ ਬਹੁਤ ਪ੍ਰੈਸ਼ਰ ਸੀ ਬਿਜ਼ਨਸਿਸ ਤੇ ਬਹੁਤ ਪ੍ਰੈਸ਼ਰ ਸੀ ਤੇ ਅਸੀਂ ਕਲੋਜ਼ ਆ ਹੁਣ ਐਂਡ ਤੇ ਬਟ ਅਸੀਂ ਐਂਡ ਤੇ ਪਹੁੰਚੇ ਨਹੀਂ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਲੀਜ਼ ਰੂਲਸ ਫੋਲੋ ਕਰੋ ਆਪਣੇ ਹਾਊਸ ਹੋਲਡ ਵਿੱਚ ਰਹੋ ਮਿਸਟਰ ਸਿੱਧੂ ਤੁਹਾਨੂੰ ਪਤਾ ਵੀ अर्ਲੀ ਔਨ ਕੇਸਿਸ ਬਹੁਤ ਹੀ ਹਾਈ ਰਹੇ ਸਾਡੇ ਕਮਿਊਨਿਟੀ ਵਿੱਚ ਜਿਹੜੀ ਡੈਥ ਹਾਈ ਡੈਥ ਰੇਟ ਦੇਖਿਆ ਪ੍ਰੋਡੋਮਿਨੈਂਟਲੀ ਸਾਡੀ ਕਮਿਊਨਿਟੀ 'ਚ ਡੈਥ ਆ ਰਹੀਆਂ ਸੀ ਸੋ ਹੁਣ ਅਸੀਂ ਐਜ਼ ਅ ਕਮਿਊਨਿਟੀ ਐਜ਼ ਅ ਸੋਸਾਇਟੀ ਕੇਸਿਸ ਬਹੁਤ ਡਾਊਨ ਕਰ ਲਏ ਆ ਤੇ ਮੈਂ ਬਸ ਸਾਰਿਆਂ ਨੂੰ ਅਰਜ ਕਰਦਾ ਵੀ ਆਪਣੇ ਓਨ ਫੈਮਲੀਜ਼ ਲਈ ਆਪਣੀ ਕਮਿਊਨਿਟੀ ਲਈ ਆਪਣੀ ਪ੍ਰੋਵਿੰਸ ਲਈ ਪਲੀਜ਼ ਰੂਲਸ ਫੋਲੋ ਕਰੋ ਸੇਫ ਰਹੋ ਤੇ ਮੈਂ ਸਾਰਿਆਂ ਨੂੰ ਵਿਸ਼ ਕਰਦਾ ਵੀ ਦਿਸ 2021 ਵੀ ਏ ਬੈਟ I think there is a technical difficulty there and the line was cut off, but I will see if I see Ravi back on the screen. So due to technical difficulty and because of his schedule, so it was his final comments. So ਇਹ ਸਨ ਰਵੀ ਕਾਲੋ ਜਿਹੜੇ ਕਿ ਆਪਣੇ ਮਿਨਿਸਟਰ of jobs, economic recovery and innovation. He explained the platform from his ministry, what kind of things they are planning on doing. We appreciate and thank you, Ravi, your time. And we will get these community activists, politicians on my show ਜਿਨ੍ਹਾਂ ਨਾਲ ਮੈਂ ਸਿੱਧੀ ਤੁਹਾਡੇ ਨਾਲ ਗੱਲਬਾਤ ਕਰਾ ਸਕਦੇ ਹਾਂ ਤੁਸੀਂ ਉਹਨਾਂ ਨੂੰ ਕਾਲ ਵੀ ਕਰ ਸਕਦੇ ਆ ਨੈਕਸਟ ਥਰਸਡੇ ਮੇਰੇ ਗੈਸਟ ਹਨ ਡੈਲਟਾ ਪੁਲਿਸ ਦੇ ਡਿਪਟੀ ਪੁਲਿਸ ਚੀਫ recently recruited as deputy police chief Mr. ਸਿੱਧੂ ਉਹ ਮੇਰੇ ਗੈਸਟ ਹੋਣਗੇ ਤੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਐਂਡ ਤੁਸੀਂ ਵੀ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨੂੰ ਜਿਹੜੇ ਡੈਲਟਾ ਦੇ ਨਹੀਂ ਬਲਕਿ ਓਵਰਆਲ ਉਹਨਾਂ ਨੂੰ ਪੁਲਿਸਿੰਗ ਬਾਰੇ ਕੁਐਸਚਨ ਪੁੱਛ ਸਕਦੇ ਹੋ ਇੱਥੇ ਹੀ ਧੰਨਵਾਦ ਰੱਬ ਰਾਖਾ ਹੈਵ ਅ ਵੰਡਰਫੁਲ ਸੇਫ ਹੈਲਥੀ ਵੀਕਐਂਡ